ਰਾਤ ਨੂੰ ਤਾਰਿਆਂ ਦੇ ਨਾਲ ਗੱਲ ਕਰਕੇ ਪਤਾ ਲੱਗਿਆ, ਮੰਜੇ ਤੇ ਪਏ ਸਰਾਣੇ ਨਾਲ ਗੱਲ ਕਰਕੇ ਪਤਾ ਲੱਗਿਆ, ਉਹਨਾਂ ਦਰਖਤਾਂ ਤੋਂ ਪੁੱਛਿਆ ਜਿਨ੍ਹਾਂ ਦੇ ਪੱਤੇ ਹਵਾ ਨਾਲ ਝੜ ਗਏ। ਮੈਂ ਸੋਚ ਰਿਹਾ ਕਿ ਸਮਾਜ ਖੁਸ਼ੀਆਂ ਨਾਲ ਜੀ ਰਿਹਾ, ਪਾਣੀ ਦੇ ਵਿੱਚ ਤੁਬਕੇ ਡਿੱਗ ਰਹੇ ਸੀ। ਮੈਂ ਬੜਾ ਹੈਰਾਨ ਹੋਇਆ। No, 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 no.